ਸੀ ਕਿ ਕੋਰਟ 'ਚ ਇੱਕ ਵਜੇ ਛੁੱਟੀ ਹੋਈ ਜੀ, ਮੈਂ ਇਹਦੀ ਤਰੀਕ ਸੀ ਅੱਜ, ਠੀਕ ਹੈ ਜੀ, ਮੈਂ ਇੱਥੋਂ ਚੌਂਕ 'ਤੇ ਗਿਆ ਕੁਲਚੀ ਵਾਲੇ ਖਾਣ ਜੀ, ਮੇਰੇ ਨਾਲ ਇੱਕ ਬੰਦਾ ਹੋਰ ਸੀ, ਸਰ ਦੋਵਾਂ ਜੀ, ਅਸੀਂ ਉਹ ਚੌਂਕ 'ਤੇ ਗਏ ਹਰਮਾਨੰਦ ਕੋਲ ਜੀ, ਇੱਧਰੋਂ ਗੁਰਦੁਆਰੇ ਪਾਸੋਂ ਗਲਤ ਸਾਈਡ ਤੋਂ ਕਾਰ ਆਈ ਸਿੱਧੀ ਸਿੱਧੀ ਕਾਰ ਠੋਕ ਕੇ ਅਤੇ ਭੱਜਣ ਲੱਗਾ ਜੀ, ਫਿਰ ਉਹ ਬੰਦਿਆਂ ਬੰਦਾ ਇਕੱਠਾ ਕਰਕੇ ਇੱਥੇ ਲੈ ਆਉਂਦਾ ਜੀ, ਇੱਥੇ ਵੀ ਲਿਆ ਕੇ ਮਸਾਈ ਬਾਹਰ ਪਾ ਕੇ ਲੰਮੇ ਇੱਥੇ ਭੱਜ ਗਿਆ ਜੀ, ਹੁਣ ਉਹਦਾ ਪਿਓ ਆਇਆ, ਉਹ ਪਿਓ ਨੂੰ ਫੜਿਆ ਉਹਨਾਂ ਨੇ ਜੀ, ਆਪ ਤਾਂ ਭੱਜ ਗਿਆ ਕਾਰ ਦਾ ਜੀ, ਬੇਨਤੀ ਆ, ਮੈਂ ਤਾਂ ਆਪ ਗਰੀਬ ਬੰਦਾ ਦਿਹਾੜੀਦਾਰ ਬੰਦਾ ਜੀ, ਮੇਰਾ ਕਾਰਜ ਸਿੰਘ ਨਾ ਹੈ ਪਿੰਡ ਸਤੀਰ ਵਾਲਾ ਜੀ, ਮੇਰੀ 32 ਸਾਲ ਉਮਰ ਹੈਗੀ, ਰਾਤ ਟੁੱਟ ਗਈ ਗਿੱਟੇ ਦੂਸਰੇ ਪਾਸੇ ਵੱਜੀ ਹੈ ਜੀ, ਮੋਟਰਸਾਈਕਲ 'ਤੇ ਸੀ ਸਰ। ਤੁਸੀਂ ਕਿੱਥੇ ਜਾ ਰਹੇ ਸੀ? ਮੈਂ ਜਾ ਰਿਹਾ ਸੀ ਚੌਂਕ 'ਤੇ ਜੀ, ਕੁਝ ਛੋਟ ਖਾਣ ਜਾ ਰਹੇ ਸੀ ਜੀ, ਹੋ ਜਾਣੇ ਸੀ ਜੀ। ਕਿੱਥੇ ਰਹਿੰਦੇ, ਕਿੱਥੇ ਹੋ? ਅਸੀਂ ਸਤੀਰ ਵਾਲਾ ਪਿੰਡ ਹੈ ਜੀ, ਸਤੀਰ ਵਾਲਾ ਰਹਿੰਦੇ ਹਾਂ ਜੀ, ਨਹੀਂ ਨਹੀਂ ਇੱਥੋਂ ਇੱਥੋਂ ਗਿਆ ਜੀ ਵਾਪਸ ਜੀ, 1 ਵਜੇ ਤੋਂ ਬਾਅਦ, ਇੱਥੇ 1 ਵਜੇ ਛੁੱਟੀ ਹੋ ਗਈ ਕੋਰਟ 'ਚ ਜੀ, 1-2 ਵਜੇ ਲੱਗਣਾ ਕੋਰਟ, ਅਤੇ ਮੈਂ ਕਿਹਾ ਕੁਲਚੇ ਛੋਲੇ ਖਾਈਏ ਜੀ, ਉੱਥੇ ਗਏ ਅਤੇ ਉੱਧਰ ਗੁਰਦੁਆਰੇ ਪਾਸੇ ਗਲਤ ਸਾਈਡ ਤੋਂ ਕਾਰ ਕੱਢੀ, ਤੋਂ ਮਾਰ ਕੇ ਅਤੇ ਭੱਜ ਗਿਆ ਜੀ, ਅੱਧਾ ਘੰਟਾ ਨਹੀਂ ਹੋਇਆ ਹੋਣਾ ਮਸਾ ਜੀ, 1:30 ਵਜੇ ਦਾ ਟਾਈਮ ਹੈ ਜੀ, 1 ਵਜੇ ਛੁੱਟੀ, 1 ਰਸਤੇ ਤੋਂ ਬਾਹਰ ਨਿਕਲਿਆ, 1:30 ਵਜੇ ਦਾ ਟਾਈਮ ਹੈ ਜੀ, ਇੱਥੇ ਲਾ ਕੇ ਟੱਪ ਗਿਆ, ਅਤੇ ਹੁਣ ਉਹਦੇ ਡੈਡੀ ਨੂੰ ਫੜਿਆ ਸਰਦਾਰ ਜੀ, ਆਪ ਤਾਂ ਪਤਾ ਨਹੀਂ ਕਿੱਥੇ ਟੱਪ ਗਿਆ ਕਾਰ, ਸਾਨੂੰ ਕੁਛ ਨਹੀਂ ਪਤਾ ਜੀ, ਉਹ ਡਾਕਟਰ ਅਤੇ ਵੀਰਾ ਹੈਗਾ, ਉਹਨੇ ਮਾੜਾ ਗੋਲ ਕੀਤਾ, ਉਹਨੇ ਨਾਲ ਆਇਆ ਸਰਦਾਰ ਨੂੰ ਫੜ ਲਿਆ, ਉਹਦੇ ਉੱਪਰ ਪਿਓ ਹੈ ਕੌਣ ਜੀ, ਬੇਨਤੀ ਆ ਜੀ, ਮੇਰੇ ਕੋਲ ਮੈਂ ਭਰਾ ਦੇ 7 ਵਜੇ ਹੈ ਜੀ, ਉਹ ਗੱਡੀ ਤੋਂ ਡਿੱਗ ਗਿਆ ਤਾਂ ਚੂੜਾ ਦਿੱਤਾ ਜੀ, ਮੈਂ ਮੋਟਰਸਾਈਕਲ ਗੁਰਦੁਆਰੇ ਖੜਾ ਜੀ, ਮੋਟਰਸਾਈਕਲ ਭਰਤਾ ਜੀ ਸਾਰੇ, ਮੈਂ ਤਾਂ ਵੇਖਿਆ ਕਹਿ ਦਾਂ, ਮੋਟਰਸਾਈਕਲ ਚੱਕ ਕੇ ਠਾਣੇ, ਉੱਥੇ ਰਾਤ ਤੱਕ ਗੁਰਦੇ, ਰਾਤ ਤੱਕ ਸਾਰੇ ਉੱਥੇ ਹਨੁਮਾਨ ਮੰਦਰ ਕੋਲ ਜੀ, ਟਰੱਕ ਜੁਣੀ ਆ, ਬੇਨਤੀ ਕਰਦਾ ਜੀ, ਉਹ ਸਜ਼ਾ ਚੱਕ ਨੂੰ ਕਰ ਦਿਓ, ਮੇਰੇ ਕੰਮ ਚੱਲਣਾ ਚਾਹੀਦਾ ਜੀ, ਲੱਤ ਸਹੀ ਕਰਾ ਦੇਣ, ਕੋਈ ਗੱਲ ਨਹੀਂ, ਵੱਜ ਗਈ ਕਿਹੜੀ ਵੱਜ ਗਈ, ਬੇਨਤੀ ਕਰਦਾ, ਇਹੋ ਜਿਹੇ ਬੰਦੇ ਲੱਤ ਪਾਉਣੀ ਚਾਹੀਦੀ, ਛੱਡ ਕੇ ਭੱਜ ਗਏ ਜੀ, ਚਾਰ ਹੋ ਗਿਆ ਛੱਡ ਗਏ, ਉਹਦੇ ਨਾਲ ਇੱਕ ਪਿਓ ਸੀ, ਉਹਨੂੰ ਉੱਥੇ ਬੰਦਿਆਂ ਨਾਲ ਘੇਰ ਲਿਆ ਜੀ, ਜਿਹਦੇ 2 ਜਣੇ ਸੀ ਮੇਰਾ, ਇੱਕ ਉਹਦਾ ਪਿਓ ਸੀ, ਕਾਰ ਸੀ, ਉੱਥੇ ਤੋਂ ਭੱਜ ਲਿਆ, ਪਹਿਲੇ ਭੱਜ ਗਿਆ ਜੀ, ਉੱਥੇ ਕਾਰ ਕੂਰ ਲਾ ਕੇ ਫੜਿਆ, ਉੱਥੇ ਕੈਮਰੇ ਚੈੱਕ ਕਰਾ ਲਿਓ ਜੀ, ਬਾਅਦ 'ਚ ਇੱਥੇ ਜਾਂਦਾ ਛੱਡਣ ਆਇਆ, ਇੱਥੇ ਬਾਹਰ ਲਾ ਕੇ ਕੰਮ ਪਾ ਕੇ ਇੱਥੇ ਭੱਜ ਗਿਆ, ਮੈਂ ਇਕੱਲਾ ਕਮਾਉਣਾ ਕਰੇ ਜੀ, ਕੋਈ ਨਹੀਂ, ਬੇਨਤੀ ਕਰਦਾ, ਮੈਂ ਅੱਗੇ ਭਰਾ ਦੇ ਮੇਰੇ ਚੂੜਾ ਕੀਤਾ ਜੀ, ਉਹਦਾ ਆਪਰੇਸ਼ਨ ਕਰਾਇਆ ਜੀ, ਮੈਂ ਤਾਂ ਗਰੀਬ ਹੁੰਦਾ ਜੀ, ਹੱਥ ਜੋੜ ਕੇ ਬੇਨਤੀ ਕਰਦਾ ਜੀ।